हाँ जी, सत श्री अकाल, नमस्ते, नमस्कार, गुड मॉर्निंग टू ऑल। हाँ जी, आस करते हैं कि सारे तंदुरुस्त होंगे। स्वागत है तुहाडा तुहाडे अपने चैनल 24/7 एजुकेशन हब दे विच। तां पंजाबी दे फर्स्ट लैक्चर दे विच आपां ने पंजाबी बोली ते पंजाबी भाषा दे बारे दे विच जो मोस्ट इंपोर्टेंट MCQ हैगे सीगे ओह डिस्कस करे सीगे। अज दे लैक्चर दे विच आपां पंजाबी भाषा ते व्याकरण नाल संबंधित मोस्ट इंपोर्टेंट MCQ जो है वो डिस्कस करन जा रहे हैं। फर्स्ट लैक्चर नूं बहुत ही ज़्यादा प्यार जो है तुसीं दित्ता, उहदे लई बहुत बहुत धन्यवाद सारिआं दा। हाँ जी, देखते हैं अज दा फर्स्ट क्वेश्चन। हाँ जी, पहला प्रश्न है जी, गुरमुखी लिपि विच दुत अखर किहड़े हन? हाँ जी, चार ऑप्शन हैगीआं अपने कोल। हाँ जी, फर्स्ट है जी पब्बा लल्ला हाहा, सैकेंड है जी मम्मा वावा नन्ना, थर्ड है जी रारा वावा हाहा और फोर्थ है जी हाहा पब्बा ते लल्ला। हाँ जी, चार ऑप्शन हैगी हैं। हाँ जी, दुत अखर कि होंगे जी जिहड़े अखरां की वरतों जो है पैरां दे विच होंदी है जी। हाँ जी, ऑप्शन नंबर जो है सी है वो अपना की है राइट आंसर है जी। हाँ जी, गुरमुखी लिपि दे विच दुत अखर जो है वो तीन है, रारा वावा और हाहा। हाँ जी, नेक्स्ट क्वेश्चन देखते हैं। हाँ जी, वो शब्द जो किसी जीव वस्तु या स्थान लिए वरत्या जाता है उसनू की कहा जाता है जी? हाँ जी, चार ऑप्शन है जी, क्रिया, विशेषण, नाम या पड़नाव। हाँ जी, ऑप्शन नंबर फर्स्ट देख लें, क्रिया। हाँ जी, तो क्रिया जो है वो की है जी, किसी भी वो शब्द जो सानू काम दे करन दा, काम दे होन दा काल सहित जो है पता दसते हैं उसनों असी क्रिया कहने हैं। विशेषण जो है जो शब्द नाम और प्रणाम की विशेषता दसते हैगी है उन्होंने असी विशेषण कहने हैं, और जो शब्द ससा जो ऑप्शन है प्रणाम जिहड़े शब्द नाम की थां ते वरते जाते हैं उन्होंने असी की कहने हैं प्रणाम। सो नाम की है वो शब्द जो किसी जीव वस्तु या स्थान लिए वरत्या जाता है तो उसनों असी की कहने हैं जी नाम। ऑप्शन नंबर दो जो है, ऑप्शन नंबर थर्ड जो है अपना राइट आंसर है जी। हाँ जी, नैक्सट क्वेश्चन देखते हैं। नैक्सट क्वेश्चन है अपने कोल, वो शब्द जो क्रिया की विशेषता दे नाल नाल कम होन दा समा कारण आदि से उसनों की कहा जाता है? हाँ जी, चार ऑप्शन है अपने कोल। फर्स्ट है जी संबंधक, सैकेंड है जी विशेषण, थर्ड है जी क्रिया विशेषण और फोर्थ है जी अपने कोल प्रणाम। हाँ जी, तो विशेषण और प्रणाम के बारे में आप पहले ही डिस्कस कर चुके हैं। हाँ जी, और ये है जी अपने कोल जो क्रिया की विशेषता के नाल नाल जो है काम होने का समा और कारण जो है शब्द दसे उस दी बारे गल हो रही है, तो वो शब्द किहड़े है जी? वो है जी अपने कोल क्रिया विशेषण। हाँ जी, क्रिया विशेषण जो है अपने कोल की है राइट आंसर है। हाँ जी, नैक्सट क्वेश्चन देखते हैं। नैक्सट क्वेश्चन है, वो शब्द जो नाम या प्रणाम का एक दूजे नाल या होरना नाल संबंध जोड़न उन्होंने की कहा जाता है? हाँ जी, योजक। नैक्सट ऑप्शन अपने कोल है जी वो है संबंधक, थर्ड ऑप्शन अपने कोल है जी प्रणाम और फोर्थ ऑप्शन हैगी है अपने कोल नाम। हाँ जी, नाम और प्रणाम के बारे में आप पहले ही डिस्कस कर चुके हैं। हाँ जी, तो इतने गल हो रही है वो शब्द जो नाम या प्रणाम का एक दूजे नाल या होरना नाल संबंध जोड़न तो उन्होंने की कहा जाता है? हाँ जी, इसका जो राइट आंसर है वो है अपने कोल संबंधक। हाँ जी, नाम या प्रणाम का एक दूजे नाल या होरना नाल जो संबंध जोड़ते हैं उन्होंने शब्दों को असं की कहने जी संबंधक। हाँ जी, ऑप्शन नंबर दो जो है वो की अपना राइट आंसर है जी। हाँ जी, नैक्सट क्वेश्चन देखते हैं। हाँ जी, स्क्रीन पर है नैक्सट क्वेश्चन अपने कोल, ओ शब्द जो वाकों शब्दों को आपस में जोड़न उन्होंने की कहा जाता है? संबंधक, योजक, क्रिया और विशेषण।
हाँ जी, चार ऑप्शन हैगियां अपने कोल और चारों के विचों जो है एक जो ऑप्शन है अपने सिलेक्ट करनी है। हाँ जी, तो योजक जो है उन्होंने की कहते हैं जी, जो वाकां और शब्दों को आपस दे विच जोड़ते हैं। सो अपने को ऑप्शन नंबर थर्ड जो है कि है इसका राइट आंसर है जी। संबंधक के बारे में आप उपर पढ़ रहे हैं जी। हाँ जी, क्रिया के बारे में भी अपना क्वेश्चन डिस्कस हो चुका है और विशेषण के बारे में भी हो चुका है जी। हाँ जी, नैक्सट क्वेश्चन देख लें। नैक्सट क्वेश्चन, हाँ जी, वो शब्द जो दिल की खुशी, गमी, हैरानी आदि भाव प्रगट करने लिए आप मुहारे ही मूहों निकलन, उन्होंने की कहा जाता जी। संबंधक, योजक, थर्ड ऑप्शन अपने को हैगी है जी विस्मिक, और फोर्थ ऑप्शन है जी अपने को परिणाम। हाँ जी, संबंधक के बारे में भी आप देख चुके हैं। ऑप्शन नंबर दो योजक के बारे में भी आप हमने पढ़ के आए हैं, लास्ट क्वेश्चन से परिणाम के बारे में भी पढ़ चुके हैं, और इसका जो राइट आंसर है वो है जी अपने को विस्मिक। वो शब्द जो दिल की खुशी, गमी, हैरानी आदि भाव प्रगट करते हैं, हाँ जी, उन्होंने आप कहने जी विस्मिक। हाँ जी, नैक्सट क्वेश्चन अपने को जी, व्याकरण की लोड़ क्यों पई। हाँ जी, भाषा को जानने लई, भाषा को शुद्ध रूप में जानने लई, बोली ते भाषा के फर्क को समझने लई, और सस्ता ऑप्शन है जी इन्हां विचों कोई भी नहीं। हाँ जी, तो इसका जो राइट आंसर है, जो व्याकरण की लोड़ पई सीगी वो पई सीगी भाषा को शुद्ध रूप में जानने के लिए। तो ऑप्शन नंबर दो जो है अपने को राइट आंसर है, और दूसरिया जो तीन ऑप्शन है जी वो इसका आंसर नहीं है। हाँ जी, नैक्सट क्वेश्चन देख लें। केड़ी भाषा व्याकरण के नियमों के विच बजी होंगी है। हाँ जी, पुआधी, टकसाली, डोगरी, और फोर्थ ऑप्शन हैगी जी अपने को मुल्तानी। हाँ जी, सब तो पहला पुआधी की गल कर लें, तो पुआधी जो है जिला रोपड़, पटियाला, संगरूर का कुछ हिस्सा, लुधियाना, रोपड़ का कुछ हिस्सा, जिला अंबाला, पटियाले के कुछ हिस्से दे विच की है बोली जाती हैगी है। हाँ जी, तीसरी ऑप्शन देख लें, डोगरी जम्मू ते कांगड़े की मुख भाषा है, और फोर्थ ऑप्शन जो है मुल्तानी। तो मुल्तानी जो है ये पाकिस्तान के जिले मुल्तान अते मुजफ्फरगढ़ की भाषा है। सो अपना जो राइट आंसर हो जाता है जी वो है जी टकसाली। हाँ जी, टकसाली जो की है अपना राइट आंसर है, तो टकसाली नू जो है साहित्यिक भाषा भी जो है वो कहा जाता है जी। हाँ जी, नैक्सट क्वेश्चन, व्याकरण के नियम कौन बनाउंदा है, भाषा विज्ञानी, जीव विज्ञानी, भौतिक विज्ञानी, या फिर रसायन विज्ञानी। हाँ जी, ऑप्शन चार अपने को है, चार ऑप्शन देख के अंदाज़ा हो गया होगा राइट आंसर की है। ऑप्शन नंबर फर्स्ट जो है वो अपने को की है राइट आंसर है जी। हाँ जी, तो दूसरे जो तीन ऑप्शन अपने को है, जीव विज्ञानी, भौतिक विज्ञानी, और रसायन विज्ञानी। हाँ जी, तो ये तीनों जो है ये अपने साइंस के नाल संबंधित है जी। ऑप्शन नंबर जो दूसरिया तीन है वो साइंस नाल संबंधित, फर्स्ट ऑप्शन जो है भाषा विज्ञानी वो है अपना राइट आंसर। हाँ जी, नैक्सट क्वेश्चन देखते हैं, वर्ण नूं होर की आखते हैं, व्यंजन, लिपि, बोली, या फिर अक्षर। हाँ जी, चार ऑप्शन है अपने को। सो इसका जो राइट ऑप्शन और जो राइट आंसर है वो है जी अक्षर। हाँ जी, तो बोली की है, मनुख के भावों के विचारों जो मन के भाव और विचार है उन्होंने प्रगट करने का साधन जो है बोली है। हाँ जी, लिपि, हाँ जी, जिन्हें भी भाषावें है उन्होंने निर्धारित करने जो चिन्ह निर्धारित किए गए है, अलग अलग जो बोलियां है भाषावें है उन्होंने एक अलग तो लिपि है, जिमें कि पंजाबी की गुरमुखी, हिंदी की देवनागरी। हाँ जी, तो व्यंजन जो है साड़ी गुरमुखी लिपि के विच, साड़े अक्षर जो है, हाँ जी, स्वर और व्यंजन। नैक्सट क्वेश्चन देख लें, गुरमुखी लिपि दियाँ किनिया लगा हैं। हाँ जी,
ਤਾਂ ਇਸ ਦੇ ਵਿੱਚ ਆਪਣੇ ਕੋਲ ਆਪਸ਼ਨਸ ਹੈਗੀਆਂ 10, 12, 13 ਅਤੇ 5। ਹਾਂਜੀ, ਤਾਂ ਗੁਰਮੁਖੀ ਲਿਪੀ ਦੇ ਵਿੱਚ ਜੋ ਆਪਣੇ ਕੋਲ ਲਗਾਂ ਹੈਗੀਆਂ ਜੀ ਉਹ ਹੈ ਜੀ 10। ਤਾਂ ਇਸ ਦੀ ਆਪਸ਼ਨ ਨੰਬਰ ਜੋ ਫਸਟ ਹੈ ਉਹ ਆਪਣੇ ਕੋਲ ਰਾਈਟ ਆਂਸਰ ਹੈ। ਹਾਂਜੀ, ਤਾਂ ਇਹ 10 ਲਗਾਂ ਕਿਹੜੀਆਂ ਹੈਗੀਆਂ ਇਹ ਵੀ ਦੇਖ ਲੈਂਦੇ ਹਾਂ। ਔਰ ਇਹ ਜੋ ਲਗਾਂ ਹੈ ਇਹ ਸਵਰ ਅੱਖਰਾਂ ਜੋ ਆਪਣੇ ਕੋਲ ਊੜਾ, ਆੜਾ ਅਤੇ ਈੜੀ ਹੈ, ਹਾਂਜੀ, ਤਾਂ ਇਹਨਾਂ ਦੇ ਚਿੰਨ੍ਹ ਲਗਾ ਕੇ ਬਣੀ ਹੈ। ਫਸਟ ਆਪਣੇ ਕੋਲ ਹੈ ਜੀ ਮੁਕਤਾ, ਸੈਕਿੰਡ ਹੈ ਜੀ ਕੰਨਾ, ਥਰਡ ਹੈ ਸਿਹਾਰੀ, ਫੋਰਥ ਹੈ ਬਿਹਾਰੀ। ਹਾਂਜੀ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ ਅਤੇ ਕਨੋੜਾ। ਹਾਂਜੀ, ਤਾਂ ਇਹ ਆਪਣੇ ਕੋਲ 10 ਕੀ ਹੈਗੀਆਂ ਸੀਗੀਆਂ ਲਗਾ ਮਾਤਰਾ। ਨੈਕਸਟ ਕੁਸ਼ਚਨ ਦੇਖ ਲੈਂਦੇ ਹਾਂ, ਗੁਰਮੁਖੀ ਵਰਨਮਾਲਾ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ? ਹਾਂਜੀ, ਆਪਸ਼ਨ ਨੰਬਰ ਫਸਟ ਹੈ 10, ਆਪਸ਼ਨ ਨੰਬਰ ਸੈਕਿੰਡ ਹੈ 8, ਆਪਸ਼ਨ ਨੰਬਰ ਥਰਡ ਹੈ 12, ਔਰ ਆਪਸ਼ਨ ਨੰਬਰ 4 ਹੈ 7। ਹਾਂਜੀ, ਤਾਂ ਸਾਡੀ ਜੋ ਗੁਰਮੁਖੀ ਲਿਪੀ ਹੈ ਇਸ ਦੇ ਵਿੱਚ 41 ਅੱਖਰ ਹੈਗੇ ਹੈ, 10 ਲਗਾਂ ਹੈ ਔਰ 3 ਲਗਾ ਅੱਖਰ ਹੈਗੇ ਹੈ। ਤਾਂ ਜੋ 41 ਅੱਖਰ ਹੈਗੇ ਹੈ ਉਹਨਾਂ ਵਰਨਾਂ ਨੂੰ ਕੀ ਹੈ 8 ਜੋ ਹੈ ਅਲੱਗ ਅਲੱਗ ਭਾਗਾਂ ਦੇ ਵਿੱਚ ਕੀ ਹੈ ਵੰਡਿਆ ਗਿਆ ਹੈ। ਹਾਂਜੀ, ਤਾਂ ਇਹ ਕਿਹੜੇ ਕਿਹੜੇ ਹੈ? ਇਸ ਦੇ ਵਿੱਚ ਆਪਣੇ ਕੋਲ ਫਸਟ ਹੈ ਜੀ ਮੁੱਖ ਟੋਲੀ, ਊੜੇ ਵਾਲੀ ਲਾਈਨ ਹੈ ਜੀ, ਉਸ ਤੋਂ ਬਾਅਦ ਹੈ ਕੁਵਰਗ ਦੂਸਰੀ ਲਾਈਨ, ਫਿਰ ਚਵਰਗ ਤੀਸਰੀ ਲਾਈਨ, ਫਿਰ ਚੌਥੀ ਲਾਈਨ ਟਵਰਗ, ਫਿਰ ਪੰਜਵਾਂ ਜੋ ਵਰਗ ਹੈ ਤਵਰਗ ਹੈ, ਛੇਵਾਂ ਜੋ ਵਰਗ ਹੈ ਪਵਰਗ ਹੈ, ਸੱਤਵਾਂ ਜੋ ਵਰਗ ਹੈ ਉਹ ਅੰਤਿਮ ਵਰਗ ਹੈ, ਔਰ ਅੱਠਵਾਂ ਜੋ ਵਰਗ ਹੈ ਉਹ ਹੈ ਜੀ ਨਵੀਨ ਟੋਲੀ ਜਾਂ ਨਵੀਨ ਵਰਗ। ਸੋ ਇਸਦਾ ਆਪਣੇ ਕੋਲ ਰਾਈਟ ਆਂਸਰ ਹੋ ਜਾਂਦਾ ਹੈ ਜੀ ਆਪਸ਼ਨ ਨੰਬਰ 2। ਹਾਂਜੀ, ਨੈਕਸਟ ਕੁਸ਼ਚਨ ਦੇਖ ਲੈਂਦੇ ਆਪਾਂ। ਨੈਕਸਟ ਕੁਸ਼ਚਨ ਆਪਣੇ ਕੋਲ ਹੈਗਾ ਜੀ ਟਕਸਾਲੀ ਭਾਸ਼ਾ ਡੈਸ਼ ਨਿਯਮਾਂ ਵਿੱਚ ਬੱਝੀ ਹੁੰਦੀ ਹੈ। ਹਾਂਜੀ, ਕੀ ਵਿਗਿਆਨਿਕ ਜਾਂ ਫਿਰ ਸ਼ਬਦਿਕ ਜਾਂ ਫਿਰ ਪੁੱਠੇ ਸਿੱਧੇ ਜਾਂ ਫਿਰ ਵਿਆਕਰਨਿਕ? ਹਾਂਜੀ, ਤਾਂ ਆਪਸ਼ਨ ਨੰਬਰ ਫਸਟ ਜੋ ਹੈ ਉਹ ਵੀ ਇਸਦਾ ਆਂਸਰ ਨਹੀਂ ਹੈ, ਥਰਡ ਵੀ ਨਹੀਂ ਹੈ, ਔਰ ਸ਼ਾਬਦਿਕ ਵੀ ਇਸਦਾ ਆਂਸਰ ਨਹੀਂ ਹੈ। ਤਾਂ ਟਕਸਾਲੀ ਭਾਸ਼ਾ ਜੋ ਹੈ ਉਹ ਜੀ ਵਿਆਕਰਨਿਕ ਨਿਯਮਾਂ ਦੇ ਵਿੱਚ ਬੱਝੀ ਹੁੰਦੀ ਹੈ, ਟਕਸਾਲੀ ਭਾਸ਼ਾ ਜਾਂ ਸਾਹਿਤਿਕ ਭਾਸ਼ਾ ਇਸਨੂੰ ਕਿਹਾ ਜਾਂਦਾ ਹੈਗਾ। ਹਾਂਜੀ, ਨੈਕਸਟ ਕੁਸ਼ਚਨ ਦੇਖ ਲੈਂਦੇ ਹਾਂ ਆਪਾਂ। ਪੰਜਾਬੀ ਭਾਸ਼ਾ ਦੀ ਲਿਪੀ ਦਾ ਨਾਂ ਹੈ, ਖਾਲੀ ਥਾਂ ਦੇ ਵਿੱਚ ਆਪਾਂ ਨੇ ਦੱਸਣਾ ਹੈਗਾ, ਰੋਮਨ ਹੈ ਕਿ ਦੇਵਨਾਗਰੀ ਹੈ ਜਾਂ ਫਿਰ ਸੰਸਕ੍ਰਿਤ ਹੈ ਜਾਂ ਫਿਰ ਗੁਰਮੁਖੀ ਹੈ। ਹਾਂਜੀ, ਤਾਂ ਪੰਜਾਬੀ ਭਾਸ਼ਾ ਦੀ ਜੋ ਲਿਪੀ ਹੈ ਬਹੁਤ ਹੀ ਆਸਾਨ ਜਿਹਾ ਕੁਸ਼ਚਨ ਹੈ ਆਪਣੇ ਕੋਲ। ਸਾਰੇ ਜਾਣਦੇ ਹੋ ਕਿ ਪੰਜਾਬੀ ਭਾਸ਼ਾ ਦੀ ਜੋ ਲਿਪੀ ਹੈ ਉਹ ਗੁਰਮੁਖੀ ਹੈ, ਔਰ ਹਿੰਦੀ ਭਾਸ਼ਾ ਦੀ ਜੋ ਲਿਪੀ ਹੈ ਉਹ ਆਪਣੇ ਕੋਲ ਹੈ ਜੀ ਦੇਵਨਾਗਰੀ। ਹਾਂਜੀ, ਔਰ ਫਸਟ ਆਪਸ਼ਨ ਜੋ ਹੈ ਰੋਮਨ, ਤਾਂ ਰੋਮਨ ਜੋ ਲਿਪੀ ਹੈ ਉਹ ਅੰਗਰੇਜ਼ੀ ਭਾਸ਼ਾ ਦੀ ਹੈ, ਔਰ ਸੰਸਕ੍ਰਿਤ ਜੋ ਹੈ ਖੁਦ ਹੀ ਇੱਕ ਭਾਸ਼ਾ ਹੈ, ਔਰ ਸੰਸਕ੍ਰਿਤੀ ਦੀ ਜੋ ਲਿਪੀ ਹੈ ਉਹ ਵੀ ਆਪਣੇ ਕੋਲ ਕੀ ਹੈ ਜੀ ਦੇਵਨਾਗਰੀ। ਹਾਂਜੀ, ਨੈਕਸਟ ਕੁਸ਼ਚਨ ਦੇਖ ਲੈਂਦੇ ਆਪਾਂ। ਬੋਲੀ ਨੂੰ ਲਿਖਣ ਸਮੇਂ ਜਿੰਨਾ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਆਕਰਨ, ਲਿਪੀ, ਬੋਲੀ ਜਾਂ ਫਿਰ ਸ਼ਬਦ? ਹਾਂਜੀ, ਤਾਂ ਆਪਸ਼ਨ ਨੰਬਰ ਜੋ ਸੱਸਾ ਹੈ ਸ਼ਬਦ ਕੀ ਹੈ ਜੀ? ਹਾਂਜੀ, ਅੱਖਰਾਂ ਦੇ ਮੇਲ ਤੋਂ ਜੋ ਹੈ ਸ਼ਬਦ ਬਣਦੇ ਹੈ। ਹਾਂਜੀ, ਬੋਲੀ ਜੋ ਹੈ ਮਨੁੱਖੀ ਮਨ ਦੇ ਵਿਚਾਰਾਂ ਦੇ ਜੋ ਭਾਵ ਹੈਗੇ ਹੈ, ਹਾਂਜੀ, ਜੋ ਮਨੁੱਖ ਵੱਲੋਂ ਪ੍ਰਗਟ ਕੀਤੇ ਜਾਂਦੇ ਉਸਨੂੰ ਬੋਲੀ ਕਹਿੰਦੇ ਹਾਂ। ਲਿਪੀ ਜੋ ਹੈ ਉਸਦੇ ਬਾਰੇ ਵਿੱਚ ਆਪਾਂ ਡਿਸਕਸ ਕਰ ਚੁੱਕੇ ਹਾਂ। ਹਾਂਜੀ, ਤਾਂ ਇਸਦਾ ਜੋ ਸਹੀ ਜੋ ਆਂਸਰ ਹੈ ਉਹ ਆਪਣੇ ਕੋਲ ਕੀ ਹੈ ਜੀ ਲਿਪੀ। ਬੋਲੀ ਨੂੰ ਲਿਖਣ ਸਮੇਂ ਜਿਨ੍ਹਾਂ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਉਹ ਕੀ ਹੈ ਆਪਣੇ ਕੋਲ ਲਿਪੀ, ਅਤੇ ਵਿਆਕਰਨ ਕੀ ਹੈ ਨਿਯਮਾਂ ਦਾ ਸੰਗ੍ਰਹਿ ਹੈ ਜੀ। ਹਾਂਜੀ, ਨੈਕਸਟ ਕੁਸ਼ਚਨ, ਫਾਰਸੀ ਬੋਲੀ ਦੇ ਪ੍ਰਭਾਵ ਕਾਰਨ ਕਿਹੜੇ ਅੱਖਰਾਂ ਹੇਠ ਬਿੰਦੀ ਲਾਈ ਜਾਂਦੀ ਹੈ? ਹਾਂਜੀ, ਆਪਸ਼ਨ ਨੰਬਰ ਫਸਟ ਹੈ ਆਪਣੇ ਕੋਲ ਤੱਤਾ, ਥੱਥਾ, ਨਾਣਾ, ਧੱਦਾ, ਫੱਫਾ। ਆਪਸ਼ਨ ਨੰਬਰ 2 ਹੈ ਪੱਪਾ, ਫੱਫਾ, ਲੱਲਾ, ਮੰਮਾ, ਸੱਸਾ। ਆਪਸ਼ਨ ਨੰਬਰ 3 ਹੈ ਖੱਖਾ, ਗੱਗਾ, ਜੱਜਾ, ਫੱਫਾ ਅਤੇ ਸੱਸਾ, ਔਰ ਆਪਸ਼ਨ ਨੰਬਰ 4 ਹੈ ਜੀ ਸੱਸਾ, ਗੱਗਾ, ਦੱਦਾ, ਧੱਦਾ ਅਤੇ ਫੱਫਾ। ਤਾਂ ਇਸਦਾ ਆਪਣੇ ਕੋਲ ਜੋ ਰਾਈਟ ਆਂਸਰ ਹੈ ਉਹ ਹੈ ਜੀ ਆਪਸ਼ਨ ਨੰਬਰ 3। ਹਾਂਜੀ, ਤਾਂ
ਇਹਨਾਂ ਦੀ ਜੋ ਸੀਕੁਐਂਸ ਹੈ ਉਹ ਹੈ ਜੀ ਸੱਸੇ ਪੈਰ ਬਿੰਦੀ, ਕੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਔਰ ਲੱਲੇ ਪੈਰ ਬਿੰਦੀ। ਹਾਂਜੀ ਇਹ ਆਪਣੇ ਕੋਲ ਨਵੀਨ ਟੋਲੀ ਸੀ ਜਾਂ ਨਵੀਨ ਵਰਗ ਸੀਗਾ। ਹਾਂਜੀ ਨੈਕਸਟ ਕੁਸ਼ਚਨ, ਜਿਹੜੇ ਅੱਖਰ ਕਿਸੇ ਹੋਰ ਅੱਖਰਾਂ ਦੇ ਮੇਲ ਤੋਂ ਬਿਨਾਂ ਹੀ ਬੋਲੇ ਜਾਣ ਉਹਨਾਂ ਨੂੰ ਕੀ ਕਿਹਾ ਜਾਂਦਾ? ਕੀ ਉਹ ਨਾਸਿਕ ਹੈ, ਵਿਅੰਜਨ ਹੈਗੀ ਹੈ, ਸਵਰ ਹੈ ਜਾਂ ਦੁੱਤ ਅੱਖਰ ਹੈ? ਤਾਂ ਇਸਦਾ ਜੋ ਰਾਈਟ ਆਂਸਰ ਹੋ ਜਾਂਦਾ ਜੀ ਉਹ ਆਪਣੇ ਕੋਲ ਸਵਰ। ਹਾਂਜੀ ਸਵਰ ਜੋ ਹੈ ਉਹ ਕਿਸੇ ਹੋਰ ਅੱਖਰ ਦੇ ਮੇਲ ਤੋਂ ਬਿਨਾਂ ਹੀ ਕੀ ਹੈ ਬੋਲੇ ਜਾਂਦੇ ਹੈ। ਵਿਅੰਜਨ ਜੋ ਹੈ ਉਹਨਾਂ ਨੂੰ ਸਵਰ ਦਾ ਜੋ ਹੈ ਸਹਾਰਾ ਲੈਣਾ ਪੈਂਦਾ ਹੈ। ਦੁੱਤ ਅੱਖਰ ਦੀ ਜੋ ਵਰਤੋਂ ਹੈ ਉਹ ਪੈਰਾਂ ਦੇ ਵਿੱਚ ਹੁੰਦੀ ਹੈ ਔਰ ਅਨੁਨਾਸਿਕ ਜੋ ਹੈ ਉਹ ਸਾਡੀਆਂ ਨਾਸਕੀ ਧੁਨੀਆਂ ਹੈਗੀਆਂ। ਹਾਂਜੀ ਨੈਕਸਟ ਕੁਸ਼ਚਨ ਹੈ ਆਪਣੇ ਕੋਲ, ਜਿਹੜੇ ਅੱਖਰ ਦੂਜੇ ਅੱਖਰਾਂ ਲਗਾ ਮਾਤਰਾ ਨਾਲ ਮਿਲ ਕੇ ਆਪਣੀ ਆਵਾਜ਼ ਪੈਦਾ ਕਰਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈਗਾ? ਕੀ ਉਹ ਸਵਰ ਨੇ ਜਾਂ ਫਿਰ ਵਿਅੰਜਨ ਨੇ ਜਾਂ ਫਿਰ ਅਨੁਨਾਸਿਕ ਨੇ ਜਾਂ ਫਿਰ ਕੀ ਹੈ ਵਰਨ ਨੇ? ਹਾਂਜੀ ਜਿਹੜੇ ਅੱਖਰ ਦੂਜੇ ਅੱਖਰਾਂ ਲਗਾ ਮਾਤਰਾ ਨਾਲ ਮਿਲ ਕੇ ਆਪਣੀ ਆਵਾਜ਼ ਪੈਦਾ ਕਰਦੇ ਹੈ ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ ਜੀ? ਵਿਅੰਜਨ। ਹਾਂਜੀ ਸਵਰ ਆਪਣੇ ਕੋਲ ਆਪਾਂ ਪਹਿਲਾਂ ਹੀ ਦੇਖ ਰਹੇ ਸੀਗੇ ਕਿ ਦੱਸ ਰਹੇ ਸੀਗੇ ਸਵਰ ਜੋ ਹੈ ਉਹ ਆਪਣੇ ਕੋਲ ਤਿੰਨ ਹੈ। ਬੇਰੋਕ ਟੋਕ ਆਵਾਜ਼ ਜੋ ਹੈ ਕੰਠ ਤੋਂ ਨਿਕਲਦੀ ਹੈ, ਅਨਾਸਿਕ ਜਿਹੜੇ ਹੈ ਨਾਸਕੀ ਧੁਨੀਆਂ ਹੈ, ਵਰਨ ਜੋ ਹੈ ਆਪਣੇ ਕੋਲ ਉਹ ਅੱਖਰ ਹੈਗੇ ਹੈ ਜੀ। ਸੋ ਆਪਸ਼ਨ ਨੰਬਰ 7 ਜੋ ਹੈ ਇਸਦਾ ਕੀ ਹੈ ਰਾਈਟ ਆਂਸਰ ਹੈ। ਹਾਂਜੀ ਵੈਰੀ ਵੈਰੀ ਇੰਪੋਰਟੈਂਟ ਐਂਡ ਸਿੰਪਲ ਕੁਸ਼ਚਨ, ਜਿਹੜੇ ਅੱਖਰਾਂ ਨੂੰ ਬੋਲਣ ਸਮੇਂ ਨੱਕ ਵਿੱਚੋਂ ਆਵਾਜ਼ ਨਿਕਲੇ ਉਹਨਾਂ ਨੂੰ ਕੀ ਕਿਹਾ ਜਾਂਦਾ? ਅਨਾਸਿਕ, ਸਵਰ, ਵਿਅੰਜਨ ਜਾਂ ਫਿਰ ਦੁੱਤ? ਹਾਂਜੀ ਤਾਂ ਇਸਦਾ ਜੋ ਰਾਈਟ ਆਂਸਰ ਹੈ ਉਹ ਹੈ ਜੀ ਆਪਣੇ ਕੋਲ ਅਨੁਨਾਸਿਕ। ਸਵਰ ਦੇ ਬਾਰੇ ਵਿੱਚ ਵੀ ਪੜ੍ਹ ਚੁੱਕੇ ਹਾਂ, ਵਿਅੰਜਨ ਔਰ ਦੁੱਤ ਅੱਖਰਾਂ ਦੇ ਬਾਰੇ ਵਿੱਚ ਵੀ ਆਪਾਂ ਪੜ੍ਹ ਚੁੱਕੇ ਹਾਂ। ਸਵਰ ਵੀ ਤਿੰਨ ਹੈ ਔਰ ਜੋ ਦੁੱਤ ਹੈ ਉਹ ਵੀ ਆਪਣੇ ਕੋਲ ਤਿੰਨ ਹੈ। ਫਸਟ ਕੁਸ਼ਚਨ ਜੋ ਹੈ ਆਪਾਂ ਇਸ PDF ਦੇ ਵਿੱਚ ਡਿਸਕਸ ਕਰਿਆ ਸੀਗਾ। ਨੈਕਸਟ ਹੈ ਜੀ, ਜਿਹੜੇ ਚਿੰਨ੍ਹ ਅੱਖਰਾਂ ਦੇ ਉਚਾਰਨ ਵਿੱਚ ਸਹਾਇਤਾ ਕਰਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ? ਮੁਕਤਾ, ਲਗਾ ਮਾਤਰਾ, ਲਗਾ ਅੱਖਰ ਜਾਂ ਫਿਰ ਦੁੱਤ ਅੱਖਰ? ਹਾਂਜੀ ਤਾਂ ਮੁਕਤਾ ਜੋ ਹੈ ਉਸਦਾ ਤਾਂ ਵੈਸੇ ਕੁਝ ਨਹੀਂ ਹੁੰਦਾ ਹੈਗਾ। ਤਾਂ ਇਹ ਕਹਿ ਰਹੇ ਜਿਹੜੇ ਚਿੰਨ੍ਹ ਅੱਖਰਾਂ ਦੇ ਉਚਾਰਨ ਵਿੱਚ ਸਹਾਇਤਾ ਕਰਦੇ। ਹਾਂਜੀ ਤਾਂ ਇਹ ਆਪਣੇ ਕੋਲ ਜੋ ਹੈ ਆਪਣੇ ਕੋਲ ਆਪਸ਼ਨ ਨੰਬਰ 7 ਲਗਾ ਮਾਤਰਾ ਜੋ ਕੀ ਹੈ ਇਸਦਾ ਰਾਈਟ ਆਂਸਰ ਹੈ। ਲਗਾ ਅੱਖਰ ਜੋ ਹੈ ਉਹ ਆਪਣੇ ਕੋਲ ਤਿੰਨ ਹੈ। ਹਾਂਜੀ ਜਿਹੜੇ ਚਿੰਨ੍ਹ ਲਗਾ ਤੋਂ ਬਾਅਦ ਵਰਤੇ ਜਾਂਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ ਲਗਾ ਮਾਤਰਾ, ਸੈਕਿੰਡ ਆਪਸ਼ਨ ਹੈ ਲਗਾ ਅੱਖਰ, ਥਰਡ ਆਪਸ਼ਨ ਹੈ ਦੁੱਤ ਅੱਖਰ ਔਰ ਫੋਰਥ ਆਪਸ਼ਨ ਹੈ ਆਪਣੇ ਕੋਲ ਮੁਕਤਾ। ਹਾਂਜੀ ਤਾਂ ਜਿਹੜੇ ਚਿੰਨ੍ਹ ਲਗਾਂ ਤੋਂ ਬਾਅਦ ਵਰਤੇ ਜਾਂਦੇ ਹੈ ਜੀ ਉਹਨਾਂ ਨੂੰ ਕਿਹਾ ਜਾਂਦਾ ਲਗਾ ਅੱਖਰ। ਆਪਸ਼ਨ ਨੰਬਰ 7 ਜੋ ਹੈ ਇਸਦਾ ਕੀ ਹੈ ਰਾਈਟ ਆਂਸਰ ਹੈ ਜੀ। ਹਾਂਜੀ ਨੈਕਸਟ ਕੁਸ਼ਚਨ ਹੈ, ਵਿਆਕਰਨ ਦੇ ਨਿਯਮ ਕਿਹੋ ਜਿਹੇ ਹੁੰਦੇ ਹਨ? ਸਖਤ, ਨਰਮ, ਲਚਕੀਲੇ ਜਾਂ ਫਿਰ ਠੰਡੇ? ਤਾਂ ਇਸਦਾ ਜੋ ਰਾਈਟ ਆਂਸਰ ਹੈ ਉਹ ਹੈ ਜੀ ਆਪਣੇ ਕੋਲ ਲਚਕੀਲੇ। ਆਪਸ਼ਨ ਨੰਬਰ 4 ਸੈਂਡ ਔਰ ਜੋ ਹੈ ਫਸਟ ਇਸਦਾ ਆਂਸਰ ਨਹੀਂ। ਹਾਂਜੀ ਨਰਮ ਠੰਡੇ ਬਿਲਕੁਲ ਨਹੀਂ ਹੋ ਸਕਦੇ, ਸਖਤੀ ਦੀ ਜੋ ਹੈ ਵਿਆਕਰਨ ਦੇ ਨਿਯਮਾਂ ਦੇ ਵਿੱਚ ਕੋਈ ਥਾਂ ਨਹੀਂ ਹੈ। ਹਾਂਜੀ ਨੈਕਸਟ ਕੁਸ਼ਚਨ ਦੇਖਦੇ ਹਾਂ, ਮੁਲਤਾਨੀ ਉਪਬੋਲੀ ਕਿਸ ਇਲਾਕੇ ਵਿੱਚ ਬੋਲੀ ਜਾਂਦੀ ਹੈ? ਲਹਿੰਦੇ ਇਲਾਕੇ ਮੁਲਤਾਨ ਦੇ ਵਿੱਚ, ਸਿੰਧ ਦੇ ਇਲਾਕੇ ਵਿੱਚ, ਰਾਵਲਪਿੰਡੀ ਦੇ ਇਲਾਕੇ ਵਿੱਚ, ਪੂਰਬੀ ਪੰਜਾਬ ਦੇ ਵਿੱਚ? ਹਾਂਜੀ ਤਾਂ ਇਸਦਾ ਜੋ ਰਾਈਟ ਆਂਸਰ ਹੈ ਉਹ ਹੈ ਜੀ ਆਪਣੇ ਕੋਲ ਲਹਿੰਦੇ ਇਲਾਕੇ ਮੁਲਤਾਨ ਦੇ ਵਿੱਚ ਜੋ ਹੈ ਉਹ ਮੁਲਤਾਨੀ ਉਪਬੋਲੀ ਜੋ ਹੈ ਉਹ ਕੀ ਹੈ ਬੋਲੀ ਜਾਂਦੀ ਹੈ। ਹਾਂਜੀ ਨੈਕਸਟ ਕੁਸ਼ਚਨ ਦੇਖਦੇ ਹਾਂ, ਕਪੂਰਥਲੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਹਾਂਜੀ ਤਾਂ ਕਪੂਰਥਲੇ ਦੇ ਵਿੱਚ ਜੋ ਉਪਭਾਸ਼ਾ ਬੋਲੀ ਜਾਂਦੀ ਹੈ ਉਹ ਹੈ ਜੀ ਆਪਣੇ ਕੋਲ ਮੁਲਤਾਨੀ। ਰਾਜਸਥਾਨੀ ਤਾਂ ਜੋ ਹੈ ਬਿਲਕੁਲ ਵੀ ਨਹੀਂ ਹੈ ਜੀ। ਮਾਝੀ ਅਤੇ ਮਲਵਈ ਜੋ ਹੈ ਉਹ ਆਪਣੇ ਪੰਜਾਬ ਦੀਆਂ ਉਪਭਾਸ਼ਾਵਾਂ ਹੈਗੀਆਂ। ਮਾਝੇ ਦੇ ਇਲਾਕੇ ਦੇ ਵਿੱਚ ਮਾਝੀ ਬੋਲੀ ਜਾਂਦੀ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ, ਗੁਰਦਾਸਪੁਰ। ਮਲਵਈ ਜੋ ਹੈ ਸਾਡੇ ਮਾਲਵੇ ਇਲਾਕੇ ਦੀ ਜੋ ਹੈ ਭਾਸ਼ਾ ਹੈ। ਸੋ
ਇਹ ਦੋ ਆਪਸ਼ਨਾਂ ਜਿਹੜੀਆਂ ਆਪਣੀਆਂ ਕੱਟ ਹੁੰਦੀਆਂ। ਔਰ ਕਪੂਰਥਲੇ ਦੀ ਜੋ ਉਪਭਾਸ਼ਾ ਹੈ, ਭਾਸ਼ਾ ਜੋ ਹੈ ਉੱਥੇ ਬੋਲੀ ਜਾਂਦੀ ਹੈ, ਉਹ ਹੈ ਜੀ ਆਪਣੇ ਕੋਲ ਦੁਆਬੀ। ਹਾਂਜੀ, ਨੈਕਸਟ ਕੁਸ਼ਚਨ ਦੇਖਦੇ ਹਾਂ। ਗੁਰਦਾਸਪੁਰ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਮਲਵਈ, ਆਪਸ਼ਨ ਨੰਬਰ ਸੈਕਿੰਡ ਹੈ ਮੁਲਤਾਨੀ, ਥਰਡ ਹੈ ਮਾਝੀ, ਔਰ ਫੋਰਥ ਹੈ ਜੀ ਆਪਣੇ ਕੋਲ ਪਹਾੜੀ। ਹਾਂਜੀ, ਤਾਂ ਆਪਸ਼ਨ ਦੇ ਅਕੋਰਡਿੰਗ ਦੇਖਦੇ ਹਾਂ ਜੀ। ਹਾਂਜੀ, ਮੁਲਤਾਨੀ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਜੀ, ਔਰ ਮਾਝੀ ਦੇ ਬਾਰੇ ਵੀ ਡਿਸਕਸ ਕਰ ਚੁੱਕੇ ਹਾਂ, ਮਲਵਈ ਦੇ ਬਾਰੇ ਵੀ ਕਰ ਚੁੱਕੇ ਹਾਂ। ਗੁਰਦਾਸਪੁਰ ਜ਼ਿਲ੍ਹੇ ਦੀ ਜੋ ਉਪਭਾਸ਼ਾ ਹੈ ਉਹ ਤੁਸੀਂ ਸਮਝ ਗਏ ਹੋਵੋਗੇ। ਹਾਂਜੀ, ਤਾਂ ਸਾਡੀ ਜੋ ਮਾਝੀ ਬੋਲੀ ਜੋ ਹੈ ਉਹ ਗੁਰਦਾਸਪੁਰ ਵਿੱਚ ਹੈ ਬੋਲੀ ਜਾਂਦੀ ਹੈ ਜੀ। ਹਾਂਜੀ, ਨੈਕਸਟ ਕੁਸ਼ਚਨ ਹੈ, ਮੁਕਤਸਰ ਅਤੇ ਮਾਨਸਾ ਜ਼ਿਲ੍ਹੇ ਵਿੱਚ ਕਿਹੜੀ ਉਪਭਾਸ਼ਾ ਵਰਤੀ ਜਾਂਦੀ ਹੈ? ਪੁਆਧੀ, ਮਾਝੀ, ਮਲਵਈ ਜਾਂ ਫਿਰ ਲਹਿੰਦੀ? ਹਾਂਜੀ, ਤਾਂ ਮੁਕਤਸਰ ਅਤੇ ਮਾਨਸਾ ਜ਼ਿਲ੍ਹੇ ਦੀ ਗੱਲ ਆ ਰਹੀ ਹੈ ਜੀ, ਔਰ ਮੁਕਤਸਰ ਔਰ ਮਾਨਸਾ ਦੇ ਵਿੱਚ ਜੋ ਹੈ ਉਹ ਭਾਸ਼ਾ ਬੋਲੀ ਜਾਂਦੀ ਹੈ ਉਹ ਹੈ ਮਲਵਈ। ਹਾਂਜੀ, ਤਾਂ ਜੋ ਪੁਆਧੀ ਹੈ ਇਹ ਰੋਪੜ, ਪਟਿਆਲਾ, ਸੰਗਰੂਰ ਦਾ ਕੁਝ ਹਿੱਸਾ, ਲੁਧਿਆਣਾ ਅਤੇ ਰੋਪੜ ਦਾ ਕੁਝ ਹਿੱਸਾ, ਔਰ ਅੰਬਾਲਾ ਅਤੇ ਪਟਿਆਲਾ ਦੇ ਕੁਝ ਹਿੱਸੇ ਦੇ ਵਿੱਚ ਕੀ ਹੈ ਬੋਲੀ ਜਾਂਦੀ ਹੈ। ਨੈਕਸਟ ਕੁਸ਼ਚਨ ਦੇਖ ਲੈਂਦੇ ਹਾਂ, ਕਿਹੜੀ ਬੋਲੀ ਸਿੱਖਿਆ ਦੀਆਂ ਲੋੜਾਂ ਪੂਰੀਆਂ ਕਰਦੀ ਹੈ? ਟਕਸਾਲੀ ਬੋਲੀ, ਕੇਂਦਰੀ ਬੋਲੀ, ਮਾਤ ਬੋਲੀ ਜਾਂ ਪ੍ਰਾਂਤਕ ਬੋਲੀ? ਸੋ ਇਸ ਦਾ ਵੀ ਆਪਣੇ ਕੋਲ ਰਾਈਟ ਆਂਸਰ ਹੈ ਜੀ, ਟਕਸਾਲੀ ਬੋਲੀ ਜਾਂ ਸਾਹਿਤਕ ਬੋਲੀ ਜੋ ਹੈ ਕੀ ਹੈ ਉਹ ਸਿੱਖਿਆ ਦੀਆਂ ਲੋੜਾਂ ਪੂਰੀਆਂ ਕਰਦੀ ਹੈ। ਆਪਸ਼ਨ ਨੰਬਰ ਫਸਟ ਜੋ ਹੈ ਰਾਈਟ ਆਂਸਰ ਹੈ ਜੀ। ਟਕਸਾਲੀ ਬੋਲੀ ਦਾ ਆਧਾਰ ਕਿਹੜੀ ਉਪਭਾਸ਼ਾ ਨੂੰ ਮੰਨਿਆ ਜਾਂਦਾ ਹੈ? ਦੁਆਬੀ ਉਪਭਾਸ਼ਾ ਨੂੰ, ਲਹਿੰਦੀ ਉਪਭਾਸ਼ਾ ਨੂੰ, ਮਲਵਈ ਉਪਭਾਸ਼ਾ ਨੂੰ ਜਾਂ ਫਿਰ ਮਾਝੀ ਉਪਭਾਸ਼ਾ ਨੂੰ? ਹਾਂਜੀ, ਜੋ ਆਪਣੀ ਟਕਸਾਲੀ ਬੋਲੀ ਹੈ ਉਸਦਾ ਜੋ ਆਧਾਰ ਹੈ ਉਹ ਮੰਨਿਆ ਜਾਂਦਾ ਜੀ ਮਾਝੀ ਉਪਭਾਸ਼ਾ ਨੂੰ। ਹਾਂਜੀ, ਅੱਜ ਦੇ ਲਈ ਇੰਨੇ ਹੀ ਕੁਸ਼ਚਨ ਹੈਗੇ ਸੀਗੇ। ਆਸ ਕਰਦੇ ਹਾਂ ਕਿ ਸਾਰਿਆਂ ਨੂੰ ਅੱਛੇ ਤਰੀਕੇ ਦੇ ਨਾਲ ਸਮਝ ਆਏ ਹੋਣਗੇ, ਕਾਫੀ ਤੁਹਾਡੇ ਲਈ ਹੈਲਪਫੁਲ ਹੋਣਗੇ। ਔਰ ਇਸੇ ਹੀ ਪ੍ਰਕਾਰ ਅਸੀਂ ਜਿਹੜੀ ਨੈਕਸਟ ਕੁਸ਼ਚਨ ਜੋ ਹੈ ਉਹ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤਾਂ ਇਹ ਸਾਰੇ ਆਪਣੇ ਜਿੰਨੇ ਵੀ ਗ੍ਰਾਮਰ ਦੇ ਟੋਪਿਕ ਹੋਣਗੇ ਸਾਰੇ ਦੇ ਸਾਰੇ ਜੋ ਹੈ ਵਨ ਬਾਏ ਵਨ ਡਿਸਕਸ MCQ ਦੇ ਜ਼ਰੀਏ ਜੋ ਹੈ ਤੁਹਾਡੇ ਨਾਲ ਡਿਸਕਸ ਹੋਣਗੇ। ਸੋ ਬਣੇ ਰਹਿਣਾ ਸਾਡੇ ਨਾਲ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਨਾ। ਹਾਂਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।